नमस्कार, सामने दिखाई दे रही तस्वीरें रानिया की हैं, जहां पे आपको बता दें कि आम आदमी पार्टी के द्वारा रानिया से हरपिंदर सिंह हैप्पी, यानी कि हैप्पी रानिया के नाम से जो फेमस हैं आम आदमी पार्टी के नेता, उन्होंने जो है वो नामांकन आज जो है वो दाखिल किया है। नामांकन करने से पहले हरपिंदर सिंह हैप्पी ने जो है वो रानिया के शहर के बाज़ार से होते हुए जो है वो अगर बात करें तो एक रोड शो निकाला, और रोड शो में जो है वो काफ़ी अच्छी संख्या में लोगों ने उनको जो है वो साथ सहयोग समर्थन देने का ऐलान किया। और इसके साथ ही अगर बात करें तो काफ़ी संख्या में गाड़ियों के काफिले को लेकर के हैप्पी रानिया ने जो है वो रानिया के मुख्य बाज़ार से रोड शो निकालते हुए जो है वो सिरसा के लघु सचिवालय में पहुंचे। यहाँ पहुंचने के बाद उन्होंने जो है वो नामांकन पत्र जो है वो दाखिल किया, नामांकन पत्र अपना भरा। और इसके साथ ही हैप्पी रानिया की अगर बात करें तो उनका साफ तौर पे कहना है कि बदलाव की लहर पूरे हरियाणा के साथ साथ रानिया में भी जो चल पड़ी है, इसी का नतीजा है कि जिला परिषद चुनाव में भी जो है वो रानिया से 3 आम आदमी पार्टी के जो नेता हैं, आम आदमी पार्टी के जो पार्षद हैं, वो जीत दर्ज करके उन्होंने जो एक अनूठा इतिहास रचने का काम किया था। उसी तर्ज पे रानिया विधानसभा से भी इस बार जनता जो है वो बदलाव की ओर जो है वो अग्रसर हो चुकी है, और उनको जो है वो भारी बहुमत से जनता जो है वो जिता करके विधानसभा भेजने का काम करेगी। खैर, वो तो आने वाला वक्त बताएगा क्या कुछ होता है क्या नहीं होता, लेकिन हैप्पी रानिया और उनके साथ आए हुए तमाम नेतागण क्या कुछ कहते हैं, सुनिए जरा। सब तो पहला तो मैं आम आदमी पार्टी का, आम आदमी पार्टी के सुप्रीमो श्री अरविंद केजरीवाल जी का बहुत बहुत धन्यवाद करांगी कि उन्होंने हैप्पी जी ने फिर रानिया तो टिकट दे के नवासिया, और बहुत ही वधिया शख्सियत जो पहला भी पार्टी की सेवा करते रहे ने और लोगों के बीच हरमन प्यारे ने, एहो जे लोगों नू पहला भी केजरीवाल साहब सियासत विच लियांदे रहे आ, तो एक होर जिहड़ा जो रानिया नू दित्ता है मैं उहदे लई अपने भरा नूं भी मुबारकबाद दिंदी हां, और लोगों नूं अपील करती हाँ कि चंगे लोगों नूं आम आदमी पार्टी अगे लैके आ रही है ते ओह उहनां दा साथ देण तां कि सियासत दी परिभाषा जिहड़ी असीं बदल सकीए। सब तो पहला तो मैं आम आदमी पार्टी का और साडे माणीय जिहड़े साडे पार्टी के प्रधान केजरीवाल जी का बहुत बहुत धन्यवाद है, जिन्हां ने एक आम परिवार के मुंडे नूं, आम छोटे दुकानदार नूं, आम किसान के पुत्र नूं टिकट दे के रानिया हल्के च नवाजिया। ਸੋ ਇਹ ਉਮੀਦ ਕਰਾਂਗੇ ਵੀ ਬਹੁਤ ਚੰਗੀ ਲੀਡਰ ਵਾਲਾ ਵਧੀਆ ਇਲੈਕਸ਼ਨ ਲੜ ਕੇ, ਔਰ ਅੱਜ ਜਿਵੇਂ ਪੰਜਾਬ 'ਚ ਵੱਡੇ ਵੱਡੇ ਲੀਡਰਾਂ ਤੋਂ ਹਰਾ ਕੇ ਤੇ ਪਾਰਟੀ ਪਹੁੰਚੀ ਹੈ, ਸ਼ਾਇਦ ਰਾਣੀਆਂ ਹਲਕੇ 'ਚ ਵੀ ਇਤਿਹਾਸ ਬਣੂਗਾ ਵੀ ਜਿਨ੍ਹਾਂ ਦੇ ਮੁੱਖ ਮੰਤਰੀ ਦਾਦੇ ਪੁੱਤ ਰਹੇ ਹੋਣ, ਜਿਨ੍ਹਾਂ ਦੇ ਚਾਚੇ ਤਾਈ ਸਾਰੇ ਮੰਤਰੀਆਂ ਢਾਈਆਂ ਹੋਣ, ਉਹਨਾਂ ਨੂੰ ਆ ਕੇ ਛੋਟਾ ਆਮ ਘਰ ਦਾ ਮੁੰਡਾ ਇੱਕ MLA ਵਿਧਾਨ ਸਭਾ ਦੀ ਪੌੜੀਆਂ ਹਰਿਆਣੇ ਦੀ ਜਾਊਗਾ। ਸੋ ਬਹੁਤ ਖੁਸ਼ੀ ਵੀ ਹੋਊਗੀ ਔਰ ਉਮੀਦ ਵੀ ਕਰਦੇ ਵੀ ਰਾਣੀਆਂ ਹਲਕੇ ਦੇ ਲੋਕ ਇਸ ਵਾਰ ਝਾੜੂ ਨੂੰ ਮੌਕਾ ਦੇਣ। ਬਿਲਕੁਲ, ਵੇਖੋ ਜੇ ਲੋਕਾਂ ਚ ਬੇਵ ਹੈ ਤਾਂ ਥਾਂ ਵੋਟ ਪਾਉਂਦੇ ਆ, ਅਸੀਂ ਤਾਂ ਇਮਾਨਦਾਰੀ ਨਾਲ ਵੋਟ ਮੰਗ ਸਕਦੇ ਹਾਂ, ਨਾ ਪੈਸੇ ਹੈ ਨਾ ਕੋਈ ਹੋਰ ਸਮਾਨ ਦੇ ਸਕਦੇ ਹਾਂ ਦੂਜਿਆਂ ਦੀ ਤਰ੍ਹਾਂ। ਉਹ ਆਪਾਂ ਬੜੀ ਚੰਗੀ ਤਾਂ ਪੰਜਾਬ ਚ ਵੀ ਕਹਿੰਦੇ ਸੀ ਵੀ ਜਿਹੜਾ ਮਾਲ ਆਉਂਦਾ ਉਹ ਲੈ ਲਓ, ਇਹਨਾਂ ਕੋਲ ਬਹੁਤ ਲੁੱਟ ਗਏ, ਤੁਹਾਡਾ ਹੀ ਮਾਲ ਆਇਆ। ਸੋ ਸਾਨੂੰ ਤਾਂ ਵੋਟ ਦੀ ਲੋੜ ਹੈ, ਪਰ ਇਮਾਨਦਾਰੀ ਨਾਲ ਤੁਹਾਡਾ ਕੰਮ ਕਰਾਂਗੇ ਜੋ ਸਾਨੂੰ ਮੌਕਾ ਦਿਓ। ਦੇਖੋ ਹਾਲੇ ਕਹਿਣਾ ਬਹੁਤ ਔਖਾ, ਪਰ ਬਹੁਤ ਚੰਗੇ ਲੀਡਰਾਂ ਬੜੀਆਂ ਸੀਟਾਂ ਦੇ ਆਮ ਆਦਮੀ ਪਾਰਟੀ ਇਸ ਵਾਰ ਵਿਧਾਨ ਸਭਾ ਦੀ ਪੌੜੀਆਂ ਚ ਆਪਦੇ MLA ਲੈ ਕੇ ਜਾਊਗੀ। ਔਰ ਜਿਸ ਤਰ੍ਹਾਂ ਪੰਜਾਬ ਚ ਵੀ ਬੜਾ ਬਦਲਾਵ ਦਿੱਲੀ ਚ ਆਇਆ, ਪੰਜਾਬ ਚ ਹੈ, ਚਾਹੇ ਹੈਲਥ ਸਿਸਟਮ ਲੈ ਲਓ, ਚਾਹੇ ਐਜੂਕੇਸ਼ਨ ਸਿਸਟਮ ਲੈ ਲਓ, ਚਾਹੇ ਬਿਜਲੀ ਦਾ ਕੰਮ ਲੈ ਲਓ, ਚਾਹੇ ਨੌਕਰੀਆਂ ਦਾ ਕੰਮ ਲੈ ਲਓ, ਜਿੱਥੇ ਕਦੇ ਕਿਸੇ ਨੂੰ ਮੌਕਾ ਨਹੀਂ ਮਿਲਿਆ ਸੀ।
ਤੋਂ ਦਿੱਲੀ ਅਤੇ ਪੰਜਾਬ ਨੇ ਉਦਾਹਰਨ ਫਿੱਟ ਕਰਤੀ। ਸੋ ਹਰਿਆਣਾ ਦੇ ਲੋਕ ਵੀ ਉਸ ਮੌਕਾ ਜ਼ਰੂਰ ਦੇਣਗੇ। ਅਸੀਂ ਤਾਂ ਇਹ ਉਮੀਦ ਕਰਦੇ ਹਾਂ ਵੀ ਸਾਡੇ ਛੋਟੇ ਭਰਾ ਨੂੰ ਹਰਵਿੰਦਰ ਹੈਪੀ ਨੂੰ ਰਾਣੀਆਂ ਹਲਕਾ ਤੋਂ ਲੋਕ ਐਮ ਐਲ ਏ ਬਣਾ ਕੇ ਭੇਜਣ ਤਾਂ ਕਿ ਤੁਹਾਡੀ ਆਵਾਜ਼ ਵਿਧਾਨ ਸਭਾ ਦੀ ਪੌੜੀਆਂ 'ਚ ਜਾ ਕੇ ਹਰਿਆਣਾ ਨੇ ਕਿਸੇ ਮੁਕਾਬਲਾ ਮੰਨ ਲਿਆ। ਦੇਖੋ ਮੁਕਾਬਲਾ ਲੋਕ ਬਣਾਉਂਦੇ ਆ, ਅੱਜ ਨੋਮੀਨੇਸ਼ਨ ਹੈ, ਸਾਰੇ ਕੈਂਡੀਡੇਟ ਆ ਲੈਂਦੇ ਫਿਰ ਤੁਹਾਨੂੰ ਦੱਸਾਂਗੇ ਮੁਕਾਬਲਾ ਕਿਵੇਂ। ਮੈਂ ਸਮਝਦਾ ਨਹੀਂ ਹੋਇਆ, ਚੰਗੀ ਗੱਲ ਹੈ, ਸ਼ਾਇਦ ਕਈਆਂ ਨੂੰ ਮੌਕਾ ਨਹੀਂ ਮਿਲਣਾ ਸੀ, ਬਟ ਅੱਜ ਉਹਨਾਂ ਨੂੰ ਮੌਕਾ ਮਿਲੇਗਾ ਜਿਹੜੇ ਬਿਲਕੁਲ ਆਮ ਘਰਾਂ ਦੇ ਸਿੰਪਲ ਰਾਜਨੀਤੀ 'ਚ ਆਉਣਾ ਚਾਹੁੰਦੇ ਹਨ। ਸੋ ਬਹੁਤ ਚੰਗੀ ਗੱਲ ਹੈ, ਅਸੀਂ ਤਾਂ ਖੁਸ਼ਕਿਸਮਤ ਆ ਵੀ ਸਾਡੇ ਲੰਬੇ ਭੈਣ ਭਰਾ ਇੱਥੋਂ ਇਲੈਕਸ਼ਨ ਲੜਨਗੇ ਔਰ ਆਪਦੀ ਪਰਫਾਰਮੈਂਸ ਵੀ ਦਿਖਾਉਣਗੇ ਔਰ ਬਹੁਤ ਚੰਗੇ ਇਲੈਕਸ਼ਨ ਤਰੀਕੇ ਨਾਲ ਨਵੀਂ ਮੂਵਮੈਂਟ ਵੇਖੋਗੇ ਨਵੀਆਂ। ਸਭ ਤੋਂ ਪਹਿਲੇ ਤਾਂ ਮੈਂ ਆਪਦੀ ਪਾਰਟੀ ਹਾਈਕਮਾਨ ਦਾ ਤਹਿ ਦਿਲ ਤੋਂ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਇੱਕ ਆਮ ਕਾਰਿਆਕਰਤਾ ਨੂੰ ਟਿਕਟ ਦੇ ਕੇ ਉਮੀਦਵਾਰ ਬਣਾਇਆ, ਮੇਰੇ 'ਤੇ ਭਰੋਸਾ ਜਿਤਾਇਆ ਅਤੇ ਮੈਂ ਉਹਨਾਂ ਦੇ ਭਰੋਸੇ ਦੇ ਉੱਪਰ ਪੂਰਾ ਖਰਾ ਉਤਰਾਂਗਾ। ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਜਿਹੜੇ ਅੱਜ ਸਾਡੇ ਨਾਮਾਂਕਣ ਪੱਤਰ ਦੇ ਵਿੱਚ ਸਾਡੇ ਵੱਡੇ ਭੈਣ ਡਾਕਟਰ ਬਲਜੀਤ ਕੌਰ ਜੀ ਕੈਬਨਿਟ ਮੰਤਰੀ ਪੰਜਾਬ ਤੋਂ ਸਾਡੇ 'ਚ ਉਚੇਚੇ ਤੌਰ 'ਤੇ ਪਹੁੰਚੇ ਨੇ, ਮੇਰੇ ਵੱਡੇ ਵੀਰ ਗੋਲਡੀ ਕੰਬੋਜ ਜੀ ਜਲਾਲਾਬਾਦ ਤੋਂ ਵਿਧਾਇਕ ਨੇ ਜੋ ਉਹ ਇੱਥੇ ਪਹੁੰਚੇ ਨੇ, ਮੈਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਉਹਨਾਂ ਦੇ ਨਾਲ ਸਾਡੇ ਹੋਰ ਵੀ ਜਿਹੜੇ ਓਬਜ਼ਰਵਰ ਸਾਥੀ ਪਹੁੰਚੇ ਨੇ ਇੱਥੇ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ। ਸੋ ਤੁਸੀਂ ਦੇਖ ਰਹੇ ਹੋ ਕਿ ਜਿਸ ਤਰ੍ਹਾਂ ਅੱਜ ਜੋ ਇੱਕ ਛੋਟੇ ਜਿਹੇ ਸੱਦੇ ਦੇ, ਕਿਉਂਕਿ ਕੱਲ੍ਹ ਦੁਪਹਿਰ ਬਾਅਦ ਜਿਸ ਤਰ੍ਹਾਂ ਹਾਈਕਮਾਂ ਦਾ ਦੇਸ਼ ਆਇਆ ਕਿ ਨੋਮੀਨੇਸ਼ਨ ਫਾਈਲ ਕਰਨਾ ਹੈ ਅਤੇ ਅਸੀਂ ਲਗਾਤਾਰ ਕੋਸ਼ਿਸ਼ਾਂ ਕਰਕੇ ਪਰਮਿਸ਼ਨਾਂ ਲੈ ਕੇ ਆਫਿਸ ਦਾ ਉਦਘਾਟਨ ਦਾ ਕਰਿਆ ਅਤੇ ਅੱਜ ਨੋਮੀਨੇਸ਼ਨ ਦੀ ਤਿਆਰੀ ਕਰੀਏ। ਸੋ ਹਰ ਪਿੰਡ ਦੇ ਵਿੱਚੋਂ, ਹਰ ਕਸਬੇ ਦੇ ਵਿੱਚੋਂ ਸਾਡੇ ਕੋਲ ਇੱਥੇ ਸਾਡੇ ਸਾਥੀ ਆਏ ਨੇ। ਜਿਸ ਤਰ੍ਹਾਂ ਤੁਸੀਂ ਪਹਿਲਾਂ ਦੇਖਿਆ ਕਿ ਬਾਹਰੋਂ ਕਿਰਾਏ 'ਤੇ ਗੱਡੀਆਂ, ਕੋਈ ਰਾਜਸਥਾਨ ਨੰਬਰ ਦੀਆਂ ਅਤੇ ਕੋਈ ਦਿੱਲੀ ਨੰਬਰ ਦੀਆਂ ਜਾਂ ਕੋਈ ਕਿਰਾਏ ਵਾਲੀਆਂ, ਉਹ ਚੀਜ਼ਾਂ ਨਹੀਂ ਗੀਆਂ। ਇਹ ਪਿੰਡਾਂ ਦੇ ਲੋਕ ਆਏ ਨੇ।